ਪਾਵੇਂ ਜੋ ਮਰਜੀ ਹੋ ਜਾਵੇ ਬੰਦਾ ਲੱਗਾ ਰਵੇ ਨਾਮ ਜਪਦਾ ਰਵੇ ਬਾਣੀ ਪੜਦਾ ਰਵੇ ਸਿਮਰਨ ਕਰਦਾ ਰਵੇ ਬੰਦਗੀ ਵਿੱਚ ਬੈਠਿਆ ਕਰੇ ਸ਼ਬਦ ਦੇ ਅਭਿਆਸ ਵਿੱਚ ਬੈਠਿਆ ਕਰੇ ਇੱਕ ਨਾ ਇੱਕ ਦਿਨ ਜ਼ਰੂਰ ਆ ਜਾਂਦਾ ਖਾਲਸਾ ਜੀਓ ਮਨ ਦਾ ਟਿਕਾਉ ਬਣ ਜਾਂਦਾ ਉਹ ਸਿੰਘ ਫਿਰ ਕਿਸੇ ਦਿਨ ਮੰਜ਼ਿਲ ਤੇ ਪਹੁੰਚ ਜਾਂਦਾ ਪਰ ਜਿਹੜੇ ਕਹਿੰਦੇ ਜੀ ਮਨ ਹੀ ਨਹੀਂ ਟਿਕਦਾ ਉਹ ਫਿਰ ਸਦਾ ਲਈ ਘੁੱਸ ਜਾਂਦੇ ਖਾਲਸਾ ਜੀਓ ਸਦਾ ਲਈ ਰਹਿ ਜਾਂਦੇ ਇਕ ਮਨ ਦਾ ਸੁਭਾਅ ਹੈ ਖਾਲਸਾ ਜੀਓ ਮਨ ਰਸ ਲੱਭਦਾ ਜਿੱਥੇ ਮਨ ਨੂੰ ਰਸ ਨਹੀਂ ਮਿਲਦਾ ਨਾ ਉੱਥੇ ਜਾਂਦਾ ਨਹੀਂ ਰਸ ਸੋ ਇਸ ਕਰਕੇ ਖਾਲਸਾ ਜੀਓ ਸਿਆਣੇ ਕਹਿੰਦੇ ਨੇ ਜਿਹੜੇ ਬੀਜ ਹੈਗਾ ਨਾ ਧਰਤੀ 'ਚ ਭਾਵੇਂ ਪੁੱਠਾ ਪਾ ਦਿਓ ਭਾਵੇਂ ਸਿੱਧਾ ਪਾ ਦਿਓ ਭਾਵੇਂ ਤਿਰਛਾ ਪਾ ਦਿਓ ਉਗਦਾ ਸਿੱਧਾ ਹੀ ਤੁਸੀਂ ਬਾਣੀ ਪੜੋ ਨਾਮ ਜਪੋ ਭਜਨ ਕਰੋ ਭਾਵੇਂ ਮਨ ਲੱਗੇ ਨਾ ਲੱਗੇ ਪਰ ਉਸਨੇ ਫਲ ਦੇ ਹੀ ਦੇਣਾ ਤੁਹਾਨੂੰ ਇੱਕ ਤਿਲ ਨਹੀਂ ਭੰਨੇ ਘਾਲੇ ਅਗਦਾ ਸੁਭਾਅ ਹੋਇ ਖਾਲਸਾ ਜੀ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਛੱਡ ਦੇ ਉਹ ਅੰਦਰ ਉਹਨੇ ਸਾੜ ਕੇ ਸਵਾਗਰ ਦੇਣੀ ਉਹਨੂੰ ਫਨਾ ਫਿਲਾ ਕਰ ਦੇਣਾ ਇਹ ਬਾਣੀ ਜਿਹੜਾ ਭਜਨ ਹੈ ਤੁਹਾਡੇ ਪਾਪਾ ਨੂੰ ਸਾੜ ਕਰਕੇ ਸਵਾ ਕਰ ਦੇਣਾ ਖਾਲਸਾ ਜੀਓ ਇਸ ਕਰਕੇ ਜੋ ਮਰਜ਼ੀ ਹੋ ਜਾਵੇ ਬਾਣੀ ਪੜ੍ਹਨੀ ਨਹੀਂ ਛੱਡਣੀ ਭਜਨ ਕਰਨਾ ਨਹੀਂ ਛੱਡਣਾ ਤੇ ਰਸ ਰਸਤੇ ਵਾਹਿਗੁਰੂ ਦੇ ਹੱਥ ਵਿੱਚ ਹੈ ਖਾਲਸਾ ਜੀਓ ਰਸ ਦਾ ਜਿਹੜਾ ਹੈਗਾ ਨਾ ਬੰਦੇ ਦੇ ਵਸ ਵਿੱਚ ਨਹੀਂ ਹੈ ਰਸ ਜਿਹੜਾ ਰਸ ਹੈ ਖਾਲਸਾ ਜੀ ਉਹ ਤੇ ਕਦੇ-ਕਦੇ ਸਤਿਗੁਰੂ ਆਪਣੇ ਅਭਿਆਸੀਆਂ ਨੂੰ ਬਖਸ਼ ਦੇ ਕਿ ਕਿਤੇ ਡੋਲ ਹੀ ਨਾ ਜਾਣ ਪਰ ਬੰਦੇ ਦਾ ਧਰਮ ਹੈ ਨਾਮ ਜਪਣਾ ਬਾਣੀ ਪੜਨੀ ਸਿਮਰਨ ਕਰਨਾ ਜਿਸ ਵੇਲੇ ਜੁਦ ਹੋਵੇ ਨਾ ਖਾਲਸਾ ਜੀ ਉਹ ਵੀ ਜੁਦ ਹੈਗਾ ਇੱਕ ਨਾਮ ਦੇ ਗੋਲੇ ਤੜਾ ਤੜ ਚਲਦੇ ਰਹਿਣ ਵਕਾਰਾਂ ਦੇ ਉੱਤੇ ਧੜਾ ਧੜ ਗੋਲੇ ਚਲਦੇ ਰਹਿਣ ਨਾਮ ਦੇ ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਸ਼ਨ ਵੀ ਲਿਖਿਆ ਉੱਤਰ ਵੀ ਲਿਖਿਆ ਸਿੱਖਾਂ ਨੇ ਪੁੱਛਿਆ ਸੀ ਸਤਿਗੁਰੂ ਨੂੰ ਪੰਜ ਸਤਾਵੇ ਦੂਤ ਕਮਨ ਵਿਦ ਮਾਰਣੇ ਮਹਾਰਾਜੇ ਕਾਮ ਆਦਿਕ ਦੂਤ ਬਹੁ ਸਤਾਉਂਦੇ ਇਹ ਵਿਸ਼ੇ ਵਿਕਾਰ ਬਹੁਤ ਅੰਕ ਕਰਦੇ ਕੀ ਕਰੀਏ ਮਹਾਰਾਜ ਜੀ ਨੇ ਨਾਲ ਹੀ ਪੰਕਤੀ ਦੇ ਉੱਤਰ ਦਿੱਤਾ ਤੀਖਣ ਬਾਣ ਚਲਾਏ ਨਾਮ ਪ੍ਰਭਤੀ ਆਈਏ ਨਾਮ ਦੇ ਜਿਹੜੇ ਤਿੱਖੇ ਤੀਰ ਨਾ ਖਾਲਸਾ ਜੀ ਉਹ ਖਿੱਚ ਖਿੱਚ ਗਏ ਯਾਨੀ ਆਲਸ ਨਾ ਕਰੇ ਬੰਦਗੀ ਕਰਦਿਆਂ ਹੋਇਆਂ ਅਸੀਂ ਤੇ ਹੈਗੇ ਨੰਬਰ 1 ਦੇ ਆਲਸੀ ਜਿਸ ਵੇਲੇ ਬਾਣੀ ਪੜਨ ਲੱਗੇ ਮਾੜੀ ਜੀ ਨੀਂਦ ਆਵੇ ਨਾ ਗੋਟਕਾ ਤਾਂ ਕੀ ਤੇ ਰੱਖ ਕੇ ਤੇ ਕਹਿੰਦੇ 5 ਮਿੰਟ ਸੌ ਜਾਈਏ ਤੇ ਉਹ 5 ਮਿੰਟ ਕੀ 10 ਘੰਟੇ ਪਤਾ ਹੀ ਨਹੀਂ ਲੱਗਦਾ ਪਰ ਜਿਨਾਂ ਨੇ ਅਭਿਆਸ ਕਰਨਾ ਖਾਲਸਾ ਜੀਓ ਜਿਸ ਨੇ ਕਿਸੇ ਮੰਜ਼ਿਲ ਤੇ ਪਹੁੰਚਣਾ ਫਿਰ ਉਹਨੇ ਨਾਮ ਦੇ ਗੋਲੇ ਧੜਾ ਧੜ ਵਿਕਾਰਾਂ ਦੇ ਮੋਰਚੇ ਤੇ ਦਾਗੀ ਜਾਣੇ ਜੇ ਮੋਰਚੇ ਤੇ ਗੋਲੇ ਚੱਲਦੇ ਰਹਿਣ ਗੁਰੂ ਦੀ ਕਿਰਪਾ ਦੇ ਨਾਲ ਕਿਉਂਕਿ ਕਿਰਪਾ ਤੇ ਸਤਗੁਰਾਂ ਦੀ ਹੁੰਦੀ ਫਿਰ ਕਿਸੇ ਨਾ ਕਿਸੇ ਦਿਨ ਵਿਕਾਰਾਂ ਦੇ ਮਾਇਆ ਦੇ ਸਾਰੇ ਮੋਰਚੇ ਢਹਿ ਜਾਂਦੇ ਖਾਲਸਾ ਜਿਉ ਇਸ ਕਰਕੇ ਖਾਲਸਾ ਜਿਉ ਲੱਗੇ ਰਹਿਣਾ